ਤੇ ਮੈਂ ਆਖਿਆ ਸਵੇ ਇਹਦੇ ਵਾਸਤੇ ਛੱਟ ਬਣਾਉਣੀ ਪੈਣੀ ਹੈ। ਕਿਉਂ? ਦੋ ਇੱਕ ਦੀ ਅਗਰ ਮੁਸ਼ੀ ਤੂੰ ਸਾਨੂੰ ਭੈਣ ਜੋ ਸਾਨੂੰ ਵੇਖਣਾ ਤੂੰ ਉਹ ਚੱਟ ਨੂੰ ਵੇਖਣਾ। ਇਹਦੀ ਵੀਡੀਓ ਜਿੰਨੀਆਂ ਮਰਜ਼ੀ ਪਾਵੇਂ ਮੁੰਚੀ ਸਾਨੂੰ ਤੂੰ ਮਜਬੂਰ ਕਰੀ ਬੈਠਾ ਸ਼ਾਮੀ ਆ ਨਾ ਅੱਜ ਫਰਮੇ ਪਛਾਣੇ ਹੀ ਕਿਹੜੇ ਆ ਵਾਲੇ ਕਹਿ ਤੇ ਕੋ ਵੱਡੇ ਵਾਲਾ ਕਿਸ ਵਾਰ ਉਹ ਲੈ ਕੇ ਜਾਣੇ ਉਹਨੇ ਬੰਦੇ ਜਾਣੇ ਨਾ ਉਹਨਾਂ ਕਿਸੇ ਦੇ ਨੇ ਆਪਣੇ ਥੋੜੀ। ਉਹ ਆਪਣਾ ਨਹੀਂ ਰਹਾ ਕਿਹੜਾ? ਉਹ ਬ੍ਰੈਕਟ ਦਾ ਹਾਂ ਇਸ਼ਾਰਾ ਨਾਲ ਪੈਸੇ ਬਾਬਰ ਦਾ ਹੀ ਉਹ ਨਹੀਂ ਪਾ ਤੇ ਬੇਲੀ ਮੈਂ ਨਾ ਕਿੱਥੇ ਛੱਡਿਆ ਕਿਹੜਾ ਬੇਲੀ ਕਿਹੜਾ? ਜਾਫਰ ਸਾਹਿਬ ਉਹ ਘਰ ਦੌੜ ਗਿਆ ਉਹਦੇ ਨਹੀਂ ਯਾਰ ਤੇ ਉਹ ਚੰਗੇ ਬੰਦੇ ਜੇ ਕੀ ਆਖਿਆ ਜੀ ਉਹਨੂੰ ਉਹੀ ਕੁਛ ਨੀ। ਲੱਗਦਾ ਤੁਸੀਂ ਮੇਰੇ ਬੰਦੇ ਨੂੰ ਨਹੀਂ ਟਿਕਣ ਦੇਣਾ ਅਸੀਂ ਉਹਨੂੰ ਕੁਛ ਵੀ ਨਹੀਂ ਕਿਹਾ ਇਹੀ ਕਰਨਾ ਸ਼ੱਕ ਪੈਂਦਾ ਮੈਨੂੰ ਭੈਣ ਸੁਪਨੇ 'ਚ ਹੀ ਸ਼ੱਕ ਪਈ ਜਾ ਰਹੇ ਨੇ ਉਹਦੀ ਕਿਆ ਭੈਣ ਵੇਖੀ ਕਿਤੇ ਉਹਦਾ ਲਾਣ ਹੀ ਨਾ ਹੋ ਜਾਵੇ। ਮੈਂ ਕਹਿੰਦਾ ਵੇਖੀ ਕਿਤੇ ਉਹਦਾ ਲਾਣ ਹੀ ਨਾ ਹੋ ਜਾਵੇ ਆਪਾਂ ਇੱਥੇ ਅਸੀਂ ਵੀ ਮਿਲਣ ਤਾਂਬੀ ਗਿਆ ਬਣਾਏ ਪੂਰਾ ਤਾਂਬੀਆ ਮੁੰਸ਼ੀ ਇੱਧਰ ਫਿਰ ਠੀਕ ਹੈ ਅੱਛਾ ਕੱਲ ਤੋਂ ਆਇਆ ਨਹੀਂ ਤਾਂ ਪਰਸੋਂ ਆਇਆ ਫਿਕਰ ਕੀਤਾ ਸਾਡੀ ਛੁੱਟੀ ਹੁੰਦੀ ਹੈ भाई चलो।